ਔਰਤ ਇੱਕ ਅਜੂਬਾ ਹੈ ਧਰਤੀ ਦਾ, ਔਰਤ ਇੱਕ ਅਜੂਬਾ ਹੈ ਧਰਤੀ ਦਾ, ਬਾਕੀ ਤਾਂ ਗਿਣਤੀ ਹੈ ਪਿੱਛੇ ਦੀ, ਜਿਹੜਾ ਆਦ ਕਾਲ ਤੋਂ ਜੀਵਨ ਦਾ ਅੰਮ੍ਰਿਤ ਦਿੰਦਾ ਹੈ, ਨਿੱਤ ਨਵੇਂ ਇਸ ਚਿੱਤਰ ਅੰਦਰ ਮਤਲਬ ਭਰਦਾ ਹੈ। ਆਦ ਕਾਲ ਤੋਂ ਨੈਣ ਇਸ ਨੂੰ ਤੱਕ ਨਾ ਰੱਜੇ, ਖੋਹਾਂ ਹੋਰ ਡੂੰਘੀਆਂ ਹੋਈਆਂ, ਲੋਕ ਕਹਿਣ ਕੇ ਬਲਦ ਦੇ ਸਿੰਘਾਂ ਤੇ ਧਰਤੀ। ਮੈਂ ਮੁਨਕਰ ਹਾਂ, ਪਰ ਮੇਰਾ ਵਿਸ਼ਵਾਸ ਅਟਲ ਹੈ ਕਿ ਆਪਣੇ ਹੱਥਾਂ ਉੱਤੇ ਧਰਤੀ ਔਰਤ ਨੇ ਹੈ ਚੁੱਕੀ ਹੋਈ। ਇਸੇ ਲਈ ਤਾਂ ਮਹਿਕ ਧਰਤ ਦੀ ਬਦਨ ਜਿਹੀ ਹੈ, ਇਸੇ ਲਈ ਤਾਂ ਲਹਿਰਣ ਫਸਲਾਂ ਪੱਲੂਆਂ ਵਾਕਣ, ਇਸੇ ਲਈ ਤਾਂ ਮਹਿਕ ਧਰਤ ਦੀ ਬਦਨ ਜਿਹੀ ਹੈ, ਇਸੇ ਲਈ ਤਾਂ ਲਹਿਰਣ ਫਸਲਾਂ ਪੱਲੂਆਂ ਵਾਕਣ, ਇਸੇ ਲਈ ਤਾਂ ਧਰਤੀ ਦੇ ਪਾਣੀ ਇੰਨੇ ਨਿਰਮਲ ਤੇ ਠੰਡੇ ਹਨ, ਇਸੇ ਲਈ ਚਾਨਣ ਦੀ ਰਾਤੇ ਖੜਕਣ ਪੱਤੇ ਜਿਵੇਂ ਸਿਤਾਰੇ ਜੜੀਆਂ ਚੁੰਨੀਆਂ, ਇਸੇ ਲਈ ਫੁੱਲਾਂ ਉੱਤੇ ਬੁੱਲਾਂ ਵਰਗਾ ਭੋਲਾਪਨ ਹੈ, ਤਿਤਲੀਆਂ ਵਿੱਚ ਨੈਣਾਂ ਦੀ ਮਸਤੀ। ਧਰਤੀ ਤੇ ਔਰਤ ਦੀ ਪੀੜਾ ਕਿੰਨੀ ਇੱਕ ਹੈ, ਧਰਤੀ ਤੇ ਔਰਤ ਦੀ ਪੀੜਾ ਕਿੰਨੀ ਇੱਕ ਹੈ। ਮਿਹਨਤ ਦੇ ਹਿੱਸੇ ਭੁੱਖਾਂ ਹਨ, ਸਿਤਮ ਦੇ ਨੈਣੀ ਹੰਝੂ ਹਨ, ਔਰਤ ਦੇ ਨੈਣੀ ਹੰਝੂ ਹਨ, ਇਸੇ ਲਈ ਸਾਗਰ ਖਾਰੇ ਹਨ। ਅੱਜ ਇਸ ਨੂੰ ਗੌਰਵ ਪਿਆਰਾ ਹੈ, ਅੱਜ ਇਸ ਦੇ ਨੇੜੇ ਤਾਰੇ ਹਨ। ਔਰਤ ਇੱਕ ਅਜੂਬਾ ਹੈ ਧਰਤੀ ਦਾ, ਬਾਕੀ ਤਾਂ ਗਿਣਤੀ ਹੈ ਪਿੱਛੇ ਦੀ।